ਜੋ ਰਿਮ ਪਾਟਾ ਹੀ ਆਪਣੇ ਨਾਲ ਹੀ ਸਾਰੇ ਹੁੰਦੇ ਆ ਪਿੰਡ ਦੇ ਲਾਗੇ ਪਾੜ ਗਿਆ ਹੈਗਾ ਆਹ ਟਰਾਲੀ ਆ ਨਾ ਹਾਂਜੀ ਇੱਥੇ ਆਪਣਾ 600 ਲਾਇਆ ਇਹ ਮੁੰਡੇ ਹਰਜੋਤ ਦੀ ਆ ਜੀ 600 ਸਾਦੇ ਆ ਉਹਨੂੰ ਗੰਨਾ ਲੱਦ ਕੇ ਆ 600 ਚ ਵੀ ਚੌਥਾ ਗੇਅਰ ਫੜ ਲਾਂਦਾ ਕਈ ਕਹਿਣਗੇ ਜੀ ਲੋ ਚ ਜਾਂਦਾ ਫਲਾਨੇ ਜੀ ਜਦੋਂ ਨਾਲ ਬਿਠਾਈ ਦਾ ਫਿਰ ਕਹਿੰਦੇ ਤੁਸੀਂ ਤੇਜ਼ ਬਹੁਤ ਚਲਾਉਂਦੇ ਆ अज लदी इनी कल फेल लदनी है हरदीप जी कहिंदा सीगा वी आ गाटा नहीं कदी तड़ सकदा अच्छा एक कह के गारंटी दे गारंटी दित्ती ही कहिंदा वी नवी ट्राली तुहानू बना के देवांगे जे गाटा तेड़दा अच्छा बापू इदा इत्थे अपनी भूपुर मिल जाके छड्डिया खाली लिया अच्छा ਫੇ ਉਹਨੇ ਕਹਿਣਾ ਗਾਂ ਜਿੱਦਾਂ ਇੱਕ ਵਾਰੀ ਇੱਥੋਂ ਕਹਿੰਦਾ ਤੂੰ ਲੈ ਕੇ ਚੱਲ ਫਾਟਕਾਂ ਤੱਕ ਸਾਡੇ ਫਾਟਕ ਬਹੁਤ ਮਸ਼ਹੂਰ ਹੈ ਲਾਰਪੁਰ ਦੇ ਬਹੁਤ ਟਰਾਲੀਆਂ ਫਸਦੀਆਂ ਜਿੱਥੇ ਟਰਾਲੀਆਂ ਬਹੁਤ ਫਸਦੀਆਂ ਹਾਂ ਤੇ ਉਹ ਟਪਾ ਲਿਆ ਮੁੜ ਕੇ ਬਾਪੂ ਨਹੀਂ ਮਗਰ ਗਿਆ ਹੁਣ ਕਈ ਕਹਿੰਦੇ ਗਾਲ ਕੱਢ ਕੇ ਪਾ ਦਿੰਦੇ ਆ ਹੁਣ ਨਿਕਲ ਜਾਂਦੀ ਹੁਣ ਆਪਣਾ ਹੜਵਾਈ ਕੋਈ ਮਸ਼ਹੂਰ ਹੈ ਹੈਨਾ ਅੱਛਾ ਇਹ ਵਾ ਜੱਟਾਂ ਦੇ ਮੂੰਹ ਤੇ ਆ ਕੀ ਕਰੀਏ ਬਿਲਕੁਲ ਆ ਕੱਲ ਦਾ ਇੱਕ ਸੀਗਾ ਉਹ ਜਿਹੜੀ ਪਾਈ ਉਦੋਂ ਹੁਣ ਸੁਭਾਵਕ ਨਿਕਲ ਜਾਂਦੀ ਆ ਉਹ ਕੰਟਰੋਲ ਕਰੀਦਾ ਕਹਿੰਦਾ ਬੰਦੇ ਦੀ ਲੈਂਗੁਏਜ ਦੇਖ ਵੀ ਲੈਂਗੁਏਜ ਤੋਂ ਕੀ ਕਰੀਏ ਹੈ ਹੀ ਇਦਾਂ ਦੀ ਆ ਜੱਟਾਂ ਦੀ ਲੈਂਗੁਏਜ ਆਹੋ ਹੁਣ ਸਾਰੀ ਦਿਹਾੜੀ ਭਈਆਂ ਨਾਲ ਮੱਥਾ ਮਾਰਨ ਕੇ ਸੌਖਾ ਪਿਆ ਤੇ ਇੱਥੇ 400 ਜਾਣਾ ਤੇਲ ਤੋਂ ਉਹਨਾਂ ਨੇ ਸੇਮ ਖਾਣਾ ਅੱਛਾ ਤੇ ਕਿੱਥੇ ਇੱਕ ਗੇੜੇ 'ਚ ਦੋ ਗੇੜਿਆਂ 'ਚ ਨਾ ਮਚਲ ਗਿਆ ਸਮਾਨ ਹਾਂ ਤੇਲ ਦੀ ਬਚਤ ਆ ਤੇਲ ਦੀ ਬਚਤ ਹੋ ਗਈ ਹੈ ਨਾ ਟਰਾਲੀ ਦਾ ਵੈਸੇ ਕਿੰਨਾ ਭਾਰ ਹੋਊਗਾ ਇਹਦਾ ਕੱਲੀ ਟਰਾਲੀ ਟਰਾਲੀ 60 ਕੁਇੰਟਲ ਦੀ ਆ 60 ਕੁਇੰਟਲ ਦੀ ਆ ਨਾ ਇੱਕ ਆਪਣੇ ਦੂਏ ਟਰੈਕਟਰ ਦੇ ਆ ਮੰਗੀ ਵਾਲੇ ਟਰੈਕਟਰ ਦੇ ਫੋਟੋ ਸੰਤਾਂ ਦੀ ਆ ਅੱਛਾ ਉੱਤੇ ਵੀ ਕਈਆਂ ਦੇ ਕਮੈਂਟ ਆਇਆ ਕਿ ਜੀ ਸੰਤਾਂ ਦੀ ਫੋਟੋ ਕਿਉਂ ਲਾਈ ਆ ਹੈ ਵੀ ਅਸੀਂ ਫੈਨ ਆ ਤਾਂ ਲਾਈ ਆ ਕਿਉਂ ਜੀ ਇਹ ਤਾਂ ਲੱਗੂਗੀ ਹੈ ਨਾ ਇਹ ਲੱਗੂਗੀ ਆਪਣੇ ਆ ਸਾਰੇ ਟਰੈਕਟਰਾਂ ਦੇ ਉਹ ਦੇ ਲੋ ਸਾਈਡ ਤੇ ਸਾਰਿਆਂ ਦੇ ਆ ਹਾਂ ਮਹਾਰਾਸ਼ਟਰ ਤੱਕ ਲੋਕੀ ਮੱਥਾ ਟੇਕਦੇ ਸੀ ਸੱਚੀ ਗੱਲ ਹੈ ਸੈਟ ਹੋ ਗਏ ਨਾ ਬੰਪਰ ਮੱਥਾ ਟੇਕਿਆ ਹਾਂਜੀ ਮਿੱਤਰੋ ਸਤਿ ਸ਼੍ਰੀ ਅਕਾਲ ਅੱਜ ਆਪਾਂ ਖੜੇ ਆ ਆਪਣੇ ਇਲਾਕੇ 'ਚ ਦੁਆਬੇ 'ਚ ਤੇ ਦੁਆਬੇ ਦੇ ਵਿੱਚ ਜਿਹੜੇ ਦਿਨਾਂ 'ਚ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਇਹਨਾਂ ਦਿਨਾਂ ਦੇ ਵਿੱਚ ਨਾ ਰੋਡ ਦੇ ਉੱਪਰ ਸੜਕਾਂ ਦੇ ਉੱਤੇ ਤੁਹਾਨੂੰ ਇੱਕ ਚੀਜ਼ ਦੇਖਣ ਨੂੰ ਜ਼ਰੂਰ ਮਿਲੂਗੀ ਟਰਾਲੀਆਂ ਟਰਾਲੀਆਂ ਉਹ ਵੀ ਗੰਨੇ ਨਾਲ ਲੱਦੀਆਂ ਮਾਲਵੇ ਵਾਲੇ ਟਰਾਲਾ ਕਹਿ ਦਿੰਦੇ ਆ ਸਾਡੇ ਦੁਆਬੇ ਵਾਲੇ ਕਹਿ ਦਿੰਦੇ ਟਰਾਲੀ ਤੇ ਜਦੋਂ ਟਰਾਲੀ ਲੱਦੀ ਹੋਵੇ ਓਵਰਲੋਡ ਕੀਤੀ ਹੋਵੇ ਤੇ ਮੋਰੇ ਟਰੈਕਟਰ ਵੀ ਉਦਾਂ ਦੇ ਚਾਹੀਦੇ ਆ ਜਦੋਂ ਟਰੈਕਟਰ ਉਦਾਂ ਦੇ ਜਾਨਦਾਰ ਚਾਹੀਦੇ ਫਿਰ ਬੰਦੇ ਵੀ ਉਦਾਂ ਦੇ ਜਾਨਦਾਰ ਚਾਹੀਦੇ ਆ ਤੇ ਉਦਾਂ ਦੇ ਬੰਦੇ ਸਾਡੇ ਕੋਲ ਖੜੇ ਆ ਬਾਈ ਤਲਜਿੰਦਰ ਬਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਾਈ ਕਿੱਦਾਂ ਨਾਲ ਵਧੀਆ ਵਧੀਆ ਤੇ ਨਾਲ ਆਪਣੇ ਬਾਈ ਸ਼ੌਂਕੀ ਤੇ ਬਾਈ ਹੁਣਾਂ ਦਾ ਨਾਮ ਰਾਜਾ ਬਾਈ ਹੈ ਨਾ ਤੇ ਅੱਜ ਆਪਾਂ ਬਾਈ ਉਹਨਾਂ ਦੇ ਅਜੇ ਖੇਤਾਂ 'ਚ ਆਏ ਹਾਂ ਤੇ ਗੰਨਾ ਲੱਦ ਰਹੇ ਸੀਗੇ ਜਿੱਦਾਂ ਬਾਈ ਵੀਡੀਓ ਆਪਾਂ ਕੀਤੀ ਅੱਜ ਤੋਂ 3-4 ਮਹੀਨੇ ਪਹਿਲਾਂ ਹਾਂਜੀ ਹਾਂਜੀ 2 ਕੁ ਮਹੀਨੇ ਹੀ ਹੋਏ ਹੋਣੇ ਮੇਰੇ 2 ਮਹੀਨੇ ਹੋਏ ਆ ਨਾ ਹਾਂਜੀ ਹਾਂਜੀ ਤੇ ਜਦੋਂ ਵੀਡੀਓ ਕੀਤੀ ਸੀਗੀ ਕਈ ਬੰਦੇ ਕਹਿੰਦੇ ਬਾਈ ਨਹੀਂ ਯਾਰ ਇਹ ਤਾਂ ਇੰਜਨ ਓਰੀਜਨਲ ਨਹੀਂ ਹੋ ਸਕਦਾ ਹਾਂਜੀ ਹਾਂਜੀ ਜਾਂ ਕਹਿੰਦੇ ਬਾਈ ਕਿੱਥੋਂ ਯਾਰ ਫੋਕਰੀਆਂ ਮਾਰੀ ਜਾਂਦੇ ਕਿੱਥੋਂ ਇੰਨਾ ਗੰਨਾ ਲੱਦ ਲੈਣਾ ਹੈ ਇਹ ਵੀ ਗੱਲਾਂ ਹੀ ਆ ਹਾਂ ਆਹੋ ਕਿਹਾ ਇਦਾਂ ਲੋਕਾਂ ਨੇ ਫੇ ਬਹੁਤ ਹਾਂ ਆਉਣਾ ਤੁਹਾਡੇ ਸਾਹਮਣੇ ਹੀ ਆ ਖੇਤ 'ਚ ਲੱਦ ਹੁੰਦੀ ਆ ਅੱਛਾ ਰਿਸੀਵਰ ਆਉਣਾ ਕੋਈ ਲੀ ਨਹੀਂ ਬਣਾਈ ਕੋਈ ਕੁਛ ਨਹੀਂ ਗਿਆ ਬਾਇਆ ਖੇਤ ਦੇ ਵਿੱਚ ਬਲਾਉ ਫੇਰੇ ਦਿਖਾ ਦੇ ਆਪਣਾ ਵਿੱਕੀ ਕਿ ਪਿੱਛੇ ਦਿਖਾ ਲਦੀ ਅੱਛਾ ਲੀ ਨਹੀਂ ਬਣਾਈ ਆ ਟਰਾਲੀ ਦੇ ਹਨਾ ਹਾਂ ਬਿਲਕੁਲ ਆ ਦੇਖ ਲਓ ਟਰਾਲੀ ਲੰਘਣ ਨਹੀਂ ਹੋਇਆ ਦੋ ਕੁ ਵਾਰੀ ਅੱਛਾ ਆ ਉਦਾਂ ਹੀ ਆ ਹਜੇ ਆ ਇਥੋਂ ਹੀ ਦੇਖਣੀ ਆ ਟਰਾਲੀ ਥੱਲੇ ਦਿਖਾ ਲਦੇ ਜਦਰੇ ਅੱਛਾ ਹਜੇ ਲੀ ਨੂੰ ਕੋਈ ਪੱਟ ਕੇ ਬਣਾਈ ਨਹੀਂ ਨਾ ਨਹੀਂ ਨਹੀਂ ਕੁਝ ਨਹੀਂ ਬਣਾਇਆ ਨਾ ਲੱਦਾ ਲੂਟ ਨੰਕਿਆ ਜਾਨੀ ਕਿ ਆ ਰੀਣ ਮੋਟੀ ਲਈ ਉਦਾਂ ਪਈ ਹੈ ਟਰਾਲੀ ਆ ਆਪਣੀਆਂ ਗਈਆਂ ਦੋਕ ਅੱਛਾ ਹਾਂ ਤੇ ਐਤਕੀ ਕਿੰਨੇ ਕਿਹੜੇ ਲਾਈ ਮਿਲਦੇ ਮਿਲਦੇ ਮੇਰੇ ਸਾਹ ਨਾਲ 10 ਕਿ ਲੱਗੇ ਆ 10 ਲੱਗ ਗਏ ਹਨਾ 10 ਕਿ ਲੱਗੇ ਹੁਣੇ ਲੱਗ ਪਰ ਤੇ ਕਿੰਨਾ ਗੰਨਾ ਲਾ ਗਏ ਆ ਗੰਨਾ ਇਹ ਗੰਨਾ 775 ਕਿ ਹੈਗਾ ਜੀ 775 ਕੋਲ ਹਾਂ ਜੀ ਲਾਏ ਗੰਨਾ ਧੜਾ ਹੋਇਆ ਸੀ 845 ਅੱਛਾ ਹਾਂ ਠੀਕ ਆ ਸ਼ਾਬਾਸ਼ ਤੇ ਜਦੋਂ ਆਪਾਂ ਨਾ ਮੈਂ ਬਾਈ ਹੁਣਾਂ ਨਾਲ ਗੱਲ ਕਰਦਾ ਸੀਗਾ
ਕਿ ਜਦੋਂ ਕੰਡੇ ਤੇ ਕਹਿੰਦੇ ਲੈ ਕੇ ਗਏ ਟਰਾਲੀ ਹਾਂਜੀ ਕੰਡੇ ਵਾਲਿਆਂ ਨੇ ਦੂਜੀ ਵਾਰੀ ਹੱਥ ਜੋੜ ਗਏ ਵਾਪਸ ਮੋੜਤਾ ਸੀ ਨਹੀਂ ਪੱਲੋ ਦਾ ਕੰਡੇ ਤੇ ਚੜੇ ਉਹ ਕੰਡੇ ਦਾ ਉਹਦੇ ਸੈੱਲ ਬਹਿ ਗਏ ਕੰਡਾ ਬੰਦ ਹੋ ਗਿਆ ਹਾਂਜੀ ਮੁੜ ਕੇ ਉਹ ਕਹਿੰਦੇ ਜੀ ਖੰਡ ਵਾਲੇ ਕੰਡੇ ਤੇ ਧੋਲਣੀ ਆ ਅੱਛਾ ਪਹਿਲੇ ਦੀ ਕਪੈਸਿਟੀ ਸੀਗੀ 60 ਟਨ ਤੇ ਖੰਡ ਵਾਲੇ ਦੀ ਸੀਗੀ 80 ਟਨ ਯਾਨੀ 800 ਕੁਇੰਟਲ ਅੱਛਾ ਉਹ ਜਿਹੜਾ ਉੱਤੇ ਜਾੜਿਆ ਉਹਨੇ ਓਵਰ ਲੋਡ ਵਾਲੀ ਜਗਾ ਦਿੱਤਾ ਉਹ ਅੱਛਾ ਤੇ ਉਸ ਤੋਂ ਬਾਅਦ ਫਿਰ ਬਾਹਰ ਸੀ 100 ਟਨ ਵਾਲਾ ਕੰਡਾ ਅੱਛਾ ਉੱਥੇ ਜਾ ਕੇ ਤੋਲਿਆ ਉਹ ਆਪ ਕਹਿੰਦੇ ਵੀ ਇਹਨਾਂ ਦਾ ਹੀਟ ਕਦੀ ਟਿੱਪਰਾਂ ਚ ਨੀ ਮਾਲ ਦੇਖਿਆ ਲੱਦਿਆ ਟਰਾਲੀਆਂ ਚ ਪਾਈ ਫਿਰਦੇ ਆ ਹਾਂ ਤੇ ਸ਼ਾਬਾਸ਼ ਤੁਹਾਡੇ ਤੇ ਪਰਚੀ ਦੀ ਫੋਟੋ ਆਪਾਂ ਲਾਉਣੀ ਆ ਨਾ ਵੀਡੀਓ ਤੁਹਾਨੂੰ ਮੈਂ ਕਈ ਵੀਰ ਕਹਿਣਗੇ ਵੀਰੇ ਐਵੇਂ ਯਾਰ ਗੱਲਾਂ ਨਾ ਮਾਰਿਆ ਕਰੋ ਹਾਂ ਬਹੁਤ ਕਹਿੰਦੇ ਆ ਮੈਂ ਤਾਂ ਦੱਸਦਾ ਇੱਕ ਦਾ ਮੈਸੇਜ ਆਇਆ ਪੱਲੋਂ ਅਸੀਂ ਉਦੋਂ ਹੀ ਨਾ ਪਾਇਆ ਉੱਤੇ ਲਿਖੇ 850 ਅੱਛਾ ਪਲੱਸ ਗੰਨਾ ਇਦਾਂ ਆਈਏ ਦੇਖੀਏ ਦੁਨੀਆ ਦਾ ਰਿਵਿਊ ਕੀ ਆ ਦੁਨੀਆ ਕਹਿੰਦੀ ਆ ਗੱਪਾਂ ਮਾਰਨ ਡਿਆ ਫਲਾਨਾ ਅੱਛਾ ਪਹਿਲੇ ਦਿਨ ਕੰਡੇ ਦੀ ਵੀਡੀਓ ਪਾਈ ਕਿਸੇ ਨੇ ਨੀ ਕੁਛ ਗਿਆ ਅੱਛਾ ਚਲੋ ਫੇਰ ਕਹੀ ਕਹਿੰਦੇ ਉਦੀ ਬਣਾਈ ਆ ਫਲਾਨਾ ਫੇਰ ਦੂਜੇ ਦਿਨ ਦੱਸਿਆ ਕੀ ਨੁਕਸਾਨ ਵੀ ਹੋਇਆ ਨੁਕਸਾਨ ਕਰਾਇਆ ਵਾਧੂ ਨੁਕਸਾਨ ਕਿਹੜੇ ਕਰਾਇਆ ਇਧਰੋਂ ਆ ਜਾ ਮਿੱਤਰਾ ਨੁਕਸਾਨ ਫੇਰ ਕੀ ਕਰਾਈ ਇੱਕ ਦਾ ਇਹ ਟਾਇਰਾਂ ਦੀ ਜੋੜੀ ਪਾਟੀ ਅੱਛਾ ਹਾਂਜੀ ਰਿਮ ਤੜ ਗਿਆ ਆ ਰਿਮ ਦੀ ਤਾਂ ਮੈਂ ਦੇਖੀ ਸੀ ਹੈ ਹਾਂਜੀ ਪਰ ਇੰਨਾ ਕਹਿੰਦੇ ਆ ਵੀ ਕਈ ਕਹਿੰਦੇ ਆ ਕਿ ਜੀ ਇੰਨੇ ਜਾਣੇ ਗਏ ਇੰਨੇ ਗਿਣਤੀ ਦੇ ਅਸੀਂ 2 ਜਾਣੇ ਗਏ ਜਦੋਂ ਰਿਮ ਪਾਟਾ ਹੀ ਆਪਣੇ ਨਾਲ ਹੀ ਸਾਰੇ ਹੁੰਦੇ ਆ ਪਿੰਡ ਦੇ ਲਾਗੇ ਪਾੜ ਗਿਆ ਸੀਗਾ ਠੀਕ ਆ ਤੇ ਵਿੱਕੀ ਇੱਕ ਵਾਰੀ ਨਾ ਉੱਧਰ ਹੋ ਕੇ ਫਰੇਮ ਸਾਰਾ ਲੈ ਲਾ ਉਹ ਮਿੱਤਰਾ ਉੱਧਰ ਹੋ ਕੇ ਮਤਲਬ ਕਿ ਆਹ ਫਰੇਮ ਲੈ ਲਾ ਸਾਰਾ ਇਹ ਵੀ ਥੋੜਾ ਜਿਹਾ ਬਿੱਲੇ ਵਰਗਾ ਹੋਇਆ ਅੱਛਾ ਤੇ ਪਿੱਛੋਂ ਕਿ ਟਰਾਲੀ ਪੂਰੀ ਫਰੇਮ 'ਚ ਲੈ ਕੇ ਦਿਖਾੜ ਦੇ ਆਹ ਟਰਾਲੀ ਆ ਨਾ ਹਾਂਜੀ ਇਹ ਤੇ ਆਪਣਾ 600 ਲਾਇਆ ਇਹ ਮੁੰਡੇ ਹਰਜੋਤ ਦੀ ਆ ਜੀ 907 ਦੇ ਉਹਨੂੰ ਅੱਛਾ ਇੱਕ 911 ਸਾਡਾ 900 ਆ ਅੱਛਾ ਇਹ ਟਰਾਲੀ ਬਣੀ ਹੋਈ ਆ ਤਾਰਾ ਸਿੰਘ ਦੀ ਇਹਦੇ 2 ਗੇੜੇ ਲੱਗੇ ਆ ਜੀ ਹਜੇ ਅੱਛਾ ਪਹਿਲੇ ਤੇ ਗੰਨਾ ਲਾਇਆ 500 ਤੇ ਦੂਜੇ ਤੇ 600 ਅੱਛਾ ਪਹਿਲੇ ਦੋਵਾਂ ਗੇੜਿਆਂ ਤੇ ਚੈੱਕ ਕਰ ਲਈ ਪਰਖ ਲਈ ਹੈ ਨਾ ਬਿਲਕੁਲ ਇੱਕ ਟਰਾਲੀ ਅੱਜ ਪਲਟਾ ਕੇ ਵੀ ਆਏ ਆ ਹਾਂਜੀ ਉਹ ਟਰੱਕ ਵਾਲੇ ਨੇ ਸਾਈਡ ਮਾਰਤੀ ਸੀ ਅੱਛਾ ਉਹ ਟਾਂਡੇ ਵਾਲਾ ਰੋਡ ਜਾਮ ਹੋ ਗਿਆ ਜੇ ਤੁਹਾਨੂੰ ਪਹਿਲੇ ਦੱਸਦੀ ਉਹ ਆਪਣੇ ਬਾਈ ਹੁਣਾਂ ਦੇ ਯਾਰ ਮਿੱਤਰ ਨੇ ਯਾਰ ਮਿੱਤਰ ਆ ਇਹ ਹਾਂ ਕਿ ਉਹ ਬਾਈ ਸੀਗੇ ਤੇ ਅੱਛਾ ਟਰੈਕਟਰ ਮੋਰੇ ਪਾਏ ਇਹਦੇ ਬਾਈ ਕਿਹੜਾ 60 ਇਹ ਨਵੇਂ ਮਾਡਲ ਵਾਲਾ ਜੀ ਅੱਛਾ ਇਹਦੇ ਨਾਲ ਪੰਗਾ ਲਿਆ ਕੋਈ ਇਹ ਵੀ ਹੁਣ ਬਸ ਪੰਗਿਆਂ ਦੇ ਹੀ ਆ ਲਾ ਲਓ ਆ ਵੀ ਦਿਖਾ ਦੇ ਵਿੱਕੀ ਅੱਛਾ ਹਾਂਜੀ ਇਹ 55 HP ਜੀ ਆ ਆਪਣੇ ਵਾਲਾ ਦੂਜਾ 50 ਆ ਜੀ ਅੱਛਾ ਹਾਂਜੀ ਤੇ ਇਹ ਕਿੰਨੀ ਕੁ ਵਾਰੀ ਗੇੜੇ ਲਾਏ ਆ ਹੁਣ ਤੱਕ ਮਿਲਦੇ ਇਹ ਲਾ ਲਓ ਵੀ ਹਜੇ ਸਾਲ ਕੀ ਹੋਇਆ ਲੈ ਇਹਨੂੰ ਪਿਛਲੀ ਵਾਰ ਤਾਂ ਸੀਗੀ ਸਿੰਗਲ ਧੁਰਾ ਅੱਛਾ ਉਹਤੇ ਵੀ ਜਾਣੀ ਚੰਗਾ ਗੰਨਾ ਗੁੰਨਾ ਪਾਈਦਾ ਇਹ ਮੁੜ ਕੇ ਟਾਇਰ ਬਾੜ ਜਾਂਦੇ ਤਾਂ ਕਰਕੇ ਏਰੀਅਲੀ ਵੀ ਡਬਲ ਧੁਰਾ ਬਣਾਈ ਆ ਅੱਛਾ ਤੇ ਫਿਰ ਲੈ ਕੇ ਕਿਸ ਤਰ੍ਹਾਂ ਜਾਂਦੇ ਹੁੰਦੇ ਗੰਨਾ ਇਹਨਾਂ ਲੋਡ ਕਰਕੇ ਕਿਉਂਕਿ ਬਾਈ ਪੋਲ ਆਉਂਦੇ ਨੇ ਸੜਕਾਂ ਵੀ ਆਪਣੀਆਂ ਦੁਆਬੇ ਦੀਆਂ ਟੁੱਟੀਆਂ ਆ ਹਨਾ ਤੇ ਫਿਰ ਲੈ ਕੇ ਕਿੱਦਾਂ ਜਾਂਦੇ ਆ ਉਰਿਓ ਤੁਸੀਂ ਹਿਸਾਬ ਲਾ ਲਓ ਵੀ ਇਕੱਲੇ ਟ੍ਰੈਕਟਰ ਨਾਲ ਜਾਈਦਾ ਤੇ ਇਕੱਲੇ ਨੇ ਪੁਲ ਚਾੜਦੇ ਆ ਜਿਹੜੀ ਹਜੇ ਵੀ ਨਹੀਂ ਕਿਸੇ ਨੇ ਮੰਨਣਾ ਮੰਨਦਾ ਤਾਂ ਕੋਈ ਵੀ ਹੈ ਨਹੀਂ ਟ੍ਰੈਕਟਰ ਇੱਕ ਵਾਰੀ ਦਿਖਾ ਦੇ ਵੀ ਕੀ ਆਹ ਟ੍ਰੈਕਟਰ ਆ ਹਾਂ ਆਹ ਵੀ ਹੁਣ ਟ੍ਰੈਕਟਰ ਨੂੰ ਲਾ ਲਓ ਵੀ ਲੋਕਾਂ ਨੇ ਕਹਿਣਾ ਪਤਾ ਨਹੀਂ ਕੀ ਕੁਛ ਕਰਾਇਆ ਕੀ ਇਹ ਕਾਲੇ ਤੋਂ ਜਾਂ ਕੰਮ ਉਹ ਸਪਰਿੰਗ ਦਾ ਕਰਾਇਆ ਆਪਣਾ ਜਸਵਿੰਦਰ ਭਾਜੀ ਜਿਹੜੀ ਭਾਈ ਦੀ ਆਪਾਂ ਕਾਲੇ ਬੱਕਰੇ ਦੇ ਨੇੜੇ ਆ ਪਿੰਡ ਹਾਂਜੀ ਹਾਂਜੀ ਵੀਡੀਓ ਪਾਈ ਸੀਗੀ ਉੱਥੇ ਜਾ ਕੇ ਵੀ ਜਦੋਂ ਟ੍ਰੈਕਟਰ ਚਲਾਉਂਦੇ ਆ ਹੁਣ ਇਹਨਾਂ ਗੰਨਾ ਲੱਦ ਕੇ ਆ 600 ਚ ਵੀ ਚੌਥਾ ਗੇਅਰ ਫੜ ਲਾਂਦਾ ਕਈ ਕਹਿਣਗੇ ਜੀ ਲੋ ਚ ਜਾਂਦਾ ਫਲਾਨੇ ਜੇ ਜਦੋਂ ਨਾਲ ਬਿਠਾਈਦਾ ਫੇਰ ਕਹਿੰਦੇ ਤੁਸੀਂ ਤੇਜ਼ ਬਹੁਤ ਚਲਾਉਂਦੇ ਆ ਅੜੀ ਭੰਨਦੇ ਇੱਕ ਵਾਰੀ ਨਾ ਇਹ ਤਾਂ ਆਪਣੇ ਹੁਣ ਦਾ ਰਿਵਾਜ ਨੀ ਬਹੁਤ ਟਾਈਮ ਦਾ ਮੇਰੇ ਸਾਹ ਨਾਲ ਬਾਪੂ ਹੁਣਾਂ ਦੇ ਟਾਈਮ ਦਾ ਹੀ ਆ ਜਦੋਂ ਮੈਂ ਦੇਖਦਾ ਸੀਗਾ ਆਪਾਂ ਛੋਟੇ ਹੁੰਦੇ ਸਕੂਲਾਂ ਚ ਤੁਸੀਂ ਵੀ ਉਦੋਂ ਪੜ੍ਹਦੇ ਹੋਵੋਗੇ ਹਾਂਜੀ ਹਾਂਜੀ ਆਪਣੇ ਕਈ ਬੰਦੇ ਜਿਹਨਾਂ ਦਾ ਨਾਂ ਵੀ ਚੱਲਦਾ ਹਜੇ ਵੀ ਪੰਜਾਬ ਚ ਚੱਲਦਾ ਹਨਾ ਹਾਂਜੀ ਰਿਕਾਰਡ ਬੰਨੇ ਹੁੰਦੇ ਸੀ ਬਾਈ ਭਾਈ ਰਿਕਾਰਡ ਮੈਂ ਵੀ ਤੁਹਾਨੂੰ ਦੱਸਦਾ ਨਿੱਕਿਆਂ ਦੇ ਸੁਣਦੇ ਫਲਾਨੇ ਨੇ ਇੰਨਾ ਲਾਤਾ ਇਹਨੇ ਇੰਨਾ ਲਾਤਾ ਹਜੇ ਤੱਕ ਕਿਸੇ ਦੀ ਕੰਡੇ ਦੀ ਵੀਡੀਓ ਨਹੀਂ ਦੇਖੀ ਆਪਣੇ ਕੋਲ ਹੈਗੀ ਆ ਆਪਣੇ ਕੋਲ ਹੈਗੀ ਆ ਬਕਾਇਦਾ ਆਪਾਂ ਇੰਸਟਾਗ੍ਰਾਮ ਤੇ ਵੀ ਪਾਈ ਆ ਅੱਛਾ ਵੀ ਲੋਕੀ ਕਹਿੰਦੇ ਆ ਅਸੀਂ ਜੀ ਕੋਈ ਕਹਿੰਦਾ 900 ਲਾਤਾ 1000 ਤੱਕ ਵੀ ਗੱਪ ਸੁਣੀ ਆ ਅੱਛਾ ਹਾਂ ਸ਼ਾਬਾਸ਼ ਇਹ ਤਾਂ ਜਦੋਂ ਇੰਨਾ ਲੋਡ ਲੈ ਕੇ ਟਰੈਕਟਰ ਹੈ ਪੁਲ ਵੀ ਚਾੜਦੇ ਆ ਹਾਂਜੀ ਤੇ ਅੱਜ ਵੀ ਪੁਲ ਲੱਥਦੇ ਤੇ ਪੰਗਾ ਪਿਆ ਜਿਹੜਾ ਪਿਆ ਹਾਂ ਪੁਲ ਲੱਥਦੇ ਤੇ ਪਿਆ ਮਗਰ ਆ ਕੇ ਟਰੱਕ ਵੱਜਾ ਹਾਂ ਤੇ ਜਦੋਂ ਲਾਉਨੇ ਫਿਰ ਲਾਉਨੇ ਕਿੱਦਾਂ ਹੁੰਨੇ ਆ ਲੋ ਗੇਅਰ ਚ ਆਪਾਂ ਲਾਦੀਦਾ ਅੱਛਾ ਕਿਉਂਕਿ ਜਦੋਂ ਆਪਾਂ ਮਾਲ ਵਿੱਚ ਜ਼ਿਆਦਾ ਲੈਂਦੇ ਆਲੂ ਚੱਲ ਜਾਂਦੇ ਆ ਨਾ ਉਦੋਂ ਆਪਾਂ ਦੇਖਦੇ ਗੰਨਾ ਗੁੰਨਾ ਤਾਂ ਆਪਾਂ ਨੂੰ ਜਮੇ ਨਹੀਂ ਦੇਖਣ ਨੂੰ ਮਿਲਦਾ ਉਧਰ ਹਨਾ ਉਹ ਇੱਧਰ ਆ ਕੇ ਦੇਖਣ ਨੂੰ ਮਿਲਦਾ ਕਿ ਭਾਈ ਇੰਨੀ ਉਹ ਮੈਂ ਕਿਹਾ ਭਾਈ ਆਪਾਂ ਜਿਹੜਾ ਟਰਾਲੀ ਸਾਦੇ ਆ ਉਹ ਟਰਾਲਾ ਕਹਿੰਦੇ ਉਹ ਕਹਿਣਗੇ ਭਾਈ ਏਡਾ ਟਰਾਲਾ ਕਿੱਥੋਂ ਲੈ ਆਏ ਸਾਡੀਆਂ 2 ਕਰੀ 3 ਬਣ ਜਾਣੀਆਂ ਇਦਾਂ ਕਹਿਣਗੇ ਹਾਂ ਤੇ ਆਹ ਕਿੰਨੇ ਫੁੱਟੀ ਸੀ ਟਰਾਲੀ ਇਹ ਆਪਣੀ ਜੀ 28 ਆ ਇਹ 28 ਫੁੱਟੀ ਆ ਹਾਂਜੀ ਤੇ ਜਦੋਂ ਆਹ ਟਰਾਲੀ ਬਣਵਾਈ ਸੀਗੀ ਹਨਾ ਹਾਂਜੀ ਤੇ ਇਹ ਕਿੰਨਾ ਖਰਚਾ ਆ ਗਿਆ ਉਹ ਬਣਾਉਣ ਤੇ ਇਹ 8.5 ਲੱਖ ਚ ਬਣੀ ਆ ਜੀ 8.5 ਲੱਖ ਚ ਬਣੀ ਹਾਂਜੀ ਤੇ ਮੈਂ ਵੀਡੀਓ ਵੀ ਦੇਖਦਾ ਸੀ ਤੁਹਾਡੀਆਂ ਇੰਸਟਾਗ੍ਰਾਮ ਦੇ ਉੱਤੇ ਕਿ ਬਾਈ ਜਿੱਥੇ ਲੋਕਾਂ ਦੇ ਟਰੈਕਟਰ ਚੜਦੇ ਨਹੀਂ ਉਹ ਹਨਾ ਸਾਡਾ ਬਿਠਾ ਕੇ ਵੀ ਲੈ ਕੇ ਇਹਨਾਂ ਚੀਜ਼ਾਂ ਨੇ ਹੁੰਦੇ ਇਹਨਾਂ ਜੀ ਇਹਨਾਂ ਜੀ ਅੱਛਾ ਹੁਣ ਇਹ ਕਾਹ ਲੋਡ ਹੁੰਦਾ ਪਿਆ ਹੈ ਇਹ ਆਪਣਾ ਇੱਕ ਹੀ ਹਜੂਰ ਸਾਹਿਬ ਵੀ ਜਾ ਕੇ ਆਏ ਆ ਨਦੇੜ ਇਹ ਤੇ ਆਹ ਟਰੈਕਟਰ ਤੇ ਹਾਂਜੀ ਅੱਛਾ
ਲੀਲ ਤਾਂ ਪਾਈ ਨੀ ਹਜੇ ਕਿੰਨਾ ਲਾ ਦਊਗਾ ਹੈਗਾ ਐਸਟੀਮੇਟ ਇਹ ਲਗਭਗ 300 ਦਾ ਇੱਥੇ ਹੀ ਹੋ ਗਿਆ ਆ, ਬਾਕੀ ਕੱਲ ਨੂੰ ਚਲਾਈ ਪਾ ਗਏ ਉੱਤੇ 400 450 ਕਰਕੇ ਵਿੱਚੋਂ ਕੱਢਣੀ ਆ। ਅੱਛਾ ਆ ਦੇਖ ਲਓ ਤੁਹਾਡੇ ਸਾਹਮਣੇ ਹੁਣੀ ਟਾਇਰ ਮਾੜੇ ਮਾੜੇ ਬਹਿ ਗਏ, ਹਾਲ ਦੇ ਵੀ ਕੀ ਟਾਇਰ ਬੈਠ ਗਏ ਆ, ਨਾ ਕੋਈ ਫੱਟਾ ਲਾਈਦਾ ਹੈ, ਇਦੇ ਤੋਰਨੀ ਆ। ਅੱਛਾ ਐਂ ਤੋਰਨੀ ਆ ਹਨਾ। ਤੇ ਜਦੋਂ ਆਪਣੇ ਦੁਆਬੇ 'ਚ ਇਹ ਚੀਜ਼ ਵੀ ਨਾ ਇੱਕ ਬੜਾ ਹੁਸਨ ਆ ਦੁਆਬੇ ਦੇ ਖੇਤਾਂ ਦਾ, ਜਦੋਂ ਆਪਾਂ ਦੁਆਬੇ ਦੇ ਖੇਤਾਂ 'ਚ ਆਉਂਦੇ ਨਾ ਇਹਨਾਂ ਮੌਸਮਾਂ 'ਚ ਦੇਖਣ ਨੂੰ ਮਿਲਦਾ, ਕਹਿੰਦਾ ਜੱਟਾ ਕੁੜੀ ਫਸਦੀ ਨਹੀਂ ਟਰੈਕਟਰ ਨੂੰ ਫਸ ਜਾਂਦਾ। ਸੱਚੀ ਗੱਲ ਆ, ਜਦੋਂ ਟਰੈਕਟਰ ਦੇਖਦੇ ਆ ਬਾਈ ਟਰੈਕਟਰ 1, 2, 3, 4, 5 ਟਰੈਕਟਰ ਪੈ ਜਾਂਦੇ ਹਨ। ਤੁਹਾਨੂੰ ਉਹੀ ਗੱਲ ਦੱਸਣ ਲੱਗਾ ਸੀ, 4 ਸਾਲ ਪਹਿਲਾਂ ਵੀਡੀਓ ਬਹੁਤ ਵਾਇਰਲ ਹੋਈ ਸੀ, 20 ਟਰੈਕਟਰ ਪਾਏ ਸੀਗੇ। ਅੱਛਾ ਉਦੋਂ ਆ ਖੇਤ ਦੇ ਪਾਲੀ ਸਾਈਡ ਵੱਢਦੇ ਸੀਗੇ ਕੰਨਾ। ਅੱਛਾ ਤੇ ਉੱਤੋਂ ਮੀਂਹ ਪੈ ਗਿਆ ਲੱਦੀ ਟਰਾਲੀ ਤੇ। ਅੱਛਾ ਮੁੜ ਕੇ ਖੜੀ ਟਰਾਲੀ ਸਾਰੀ ਪੈ ਗਈ, ਆ ਜਿਹੜੇ ਆਪਣੇ ਟਾਇਰ ਵੀ ਨਹੀਂ ਦੀਦੇ ਸੀ। ਅੱਛਾ ਫਿਰ ਕੋਈ ਜਿੱਕ ਕੁਛ ਨਹੀਂ ਲਾਇਆ, 20 ਟਰੈਕਟਰ ਪਾਏ ਸੀਗੇ ਤੇ ਟਰਾਲੀ ਬਾਹਰ ਕੱਢਤੀ ਸੀਗੀ। ਇਹ ਚੀਜ਼ ਵੀ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦੀ ਹੈ, ਇੱਥੇ ਦੁਆਬੀ ਏਰੀਆ 'ਚ ਜ਼ਿਆਦਾ ਦੇਖਣ ਨੂੰ ਮਿਲਦੀ ਹੈ ਬਿਲਕੁਲ। ਅੱਛਾ ਤੇ ਹੁਣ ਆਹ ਲੱਦ ਕੇ ਇਹ ਲੈ ਕੇ ਜਾਣੀ ਹੈ, ਕਿਹੜੀ ਮਿੱਲ ਲੈ ਕੇ ਜਾਣੀ ਆ? ਇਹ ਅਮਲੋਹ ਜਾਣੀ ਹੁਣ ਜੀ। ਅਮਲੋਹ ਕਿੰਨੇ ਕਿਲੋਮੀਟਰ ਪੈ ਜੂ ਇੱਥੋਂ? ਆਪਾਂ ਨੂੰ ਪੈ ਜਾਂਦੀ ਹੈ ਇੱਥੋਂ ਲਗਭਗ 120 ਕਿਲੋਮੀਟਰ ਆ ਜੀ। 120 ਕਿਲੋਮੀਟਰ ਆ ਹਨਾ। ਹਾਂਜੀ ਤੇ ਜਦੋਂ ਇੰਨਾ ਵੈਸੇ ਐਸਟੀਮੇਟ ਕਿੰਨੇ ਕੁਇੰਟਲ ਚੜ ਜੂ ਇਹਦੇ ਉੱਤੇ ਹੁਣ ਪੂਰਾ ਅੰਦਾਜ਼ਾ? ਇੱਥੇ ਆਪਾਂ ਲਾਇਆ ਉਹ ਜਿਹੜਾ ਤੁਹਾਨੂੰ ਦੱਸਿਆ ਸੀਗਾ 750 ਤੋਂ ਉੱਪਰ ਕੰਨਾ, 750 ਤੋਂ ਉੱਪਰ। ਅੱਛਾ ਹੁਣ ਵੀ 750 ਦੇ ਉੱਤੇ ਚੜ ਜੂ ਹਨਾ? ਨਹੀਂ ਹੁਣ ਫੇਰ ਹੁਣ ਘੱਟ ਰੱਖਣਾ ਤੇ ਇਹ ਪੁਲਿਸ ਵਾਲੇ ਹੱਥ ਨਹੀਂ ਦਿੰਦੇ ਕਿ ਬਾਈ ਯਾਰ ਉਹ ਨਹੀਂ ਉਹ ਆਪ ਸਲੂਟ ਛੱਡਦੇ ਆ ਵੀ ਤੁਸੀਂ ਕਿੱਥੋਂ ਇੰਨਾ ਲੱਦ ਕੇ ਤੁਰੇ ਆ, ਧੰਨਦੇ ਆ ਦਾ ਹੈ ਕਿੰਨਾ ਗੰਨਾ ਲਈ ਉਹ ਪਹਿਲਾਂ ਦੇਖ ਕੇ ਕਹਿੰਦੇ ਤੁਸੀਂ ਕਹਿੰਦਾ ਜਲੰਧਰੋਂ ਲੱਗਦੇ ਆ ਦੁਆਬੇ ਵਾਲੇ ਕਰ ਸਕਦੇ ਆ। ਕਈਆਂ ਨੂੰ ਤਾਂ ਤੁਸੀਂ ਹਿਸਾਬ ਲਾ ਲਓ ਅਸੀਂ ਟਰੈਕਟਰ ਖੜਾ ਕਹਿਣਾ ਅੱਗੇ ਕਰਦੇ ਲੀਜ਼ ਦੇ ਵੀ ਅਸੀਂ ਘਰੋਂ ਹੋ ਕੇ ਆ ਜਾਣਾ, ਉਹਨਾਂ ਕਹਿਣਾ ਨਾ ਆਪ ਕਰ ਲਾ। ਅੱਛਾ ਸਾਤੋਂ ਨਹੀਂ ਤੁਰਦਾ, ਡਰਦੇ ਬਹੁਤ ਆ ਵੀ ਪਤਾ ਨਹੀਂ ਕਿਹੜਾ ਬੰਬ ਚੱਲ ਚੱਲਾ। ਅੱਛਾ ਤੇ ਵੈਸੇ ਅੱਜ ਤੱਕ ਆਪਣੀ ਹੁਣ ਤੱਕ ਦੀ ਉਮਰ ਦੇ ਵਿੱਚ ਜਿੰਨਾ ਗੰਨਾ ਆਪ ਲਾਤਾ, ਹਾਂਜੀ ਆਪਾਂ ਕਹਿੰਦੇ ਸਾਡੇ ਕੋਲੇ ਵੀਡੀਓ ਤਾਂ ਹੈ ਨਹੀਂ ਭਾਈ, ਉਦਾਂ ਦੇਖਿਆ ਬਾਈ ਕਿਸੇ ਨੇ ਹੁਣ ਤੱਕ ਇੰਨਾ ਗੰਨਾ ਲਾਇਆ ਹੋਵੇ? ਨਹੀਂ ਮੈਂ ਇੱਕ ਬੰਦਾ ਅੱਖੀ ਦੇਖਿਆ ਸੀ ਜਿਹੜਾ ਮੈਂ ਬੰਦੇ ਦਾ ਫੈਨ ਆ, ਸਵਰਾਜ ਸੀ 724। ਅੱਛਾ ਉਹਨਾਂ ਨੇ 2 ਪਾਏ ਸੀਗੇ ਲੱਦੀ, ਚਲੋ ਮਿਲਦੇ ਮੋਹਰੇ ਸੀਗੀ। ਅੱਛਾ ਤੇ ਟਰਾਲੀ ਸੀ 13 ਫੁੱਟੀ, 330 ਕੁਇੰਟਲ ਉੱਤੇ ਬੰਦੇ ਨੇ ਲਾਇਆ 13 ਫੁੱਟੀ ਦੇ। ਹਾਂ ਬੁੱਟਰਾ ਮਿਲ ਦੀ ਗੱਲ ਆ ਆਪਣੀ ਰਾਣੇ ਦੀ। ਅੱਛਾ ਤੇ ਤੁਸੀਂ ਹਿਸਾਬ ਲਾ ਲਓ ਵੀ ਕੰਡੇ ਤੋਂ ਟਰਾਲੀ ਗਈ ਆ ਉਹਦਾ ਗਾਟਾ ਪਾੜ ਗਿਆ। ਅੱਛਾ ਸਾਰੀ ਲੱਦ ਲੁੱਦ ਉੱਥੇ ਕਿੱਲਰ ਗਈ, ਇਹ ਅੱਜ ਤੋਂ 9 ਸਾਲ ਪਹਿਲਾਂ ਦੀ ਗੱਲ ਆ, ਉਦੋਂ ਅਸੀਂ ਨਵਾਂ ਜਾਣ ਲੱਗੇ ਸੀ ਮਿਲ। ਅੱਛਾ ਉਸ ਬੰਦੇ ਦਾ ਫੈਨ ਆ, ਹੁਣ ਤਾਂ ਚਲੋ ਟਾਇਰ ਟੂਰ ਬੜੇ ਵਧੀਆ ਆਪਣੇ ਤੋਂ ਹੋ ਗਏ ਆ ਵੀ ਜਿਹੜਾ ਉਸ ਚੀਜ਼ ਤੇ ਵੀ ਲਾ ਗਿਆ। ਤੇ ਜਦੋਂ ਭਾਈ ਇੰਨਾ ਆਪਾਂ ਲੈ ਵੀ ਵਿੱਕੀ ਸਿਆ ਇੱਧਰ ਆ ਜਾ ਤੇ ਆਪਾਂ ਨਾਲ ਇਹ ਵੀ ਦੱਸ ਦੇ ਜਦੋਂ ਇੰਨਾ ਲੋਡ ਪਾ ਕੇ ਟਰਾਲੀਆਂ ਤੇ ਲੈ ਕੇ ਜਾਂਦੇ ਆ ਨਾ, ਜਿਹੜੇ ਜ਼ਿਮੀਦਾਰਾਂ ਦੇ ਜਵਾਕ ਨਹੀਂ ਹੈਗੇ, ਜਿਹੜੇ ਬੰਦੇ ਜ਼ਿਮੀਦਾਰ ਨਹੀਂ ਹੈਗੇ, ਉਹਨਾਂ ਨੂੰ ਆਪਾਂ ਦੱਸ ਦਈਏ ਕਿ ਭਾਈ ਨੁਕਸਾਨ ਕਿਹੜੇ ਕਿਹੜੇ ਹੁੰਦੇ ਆ ਭਾਈ? ਨੁਕਸਾਨ ਇੱਦਾਂ ਜੇ ਤਾਂ ਤੁਹਾਡੇ ਯਾਰ ਨਾਲ ਭਾਰ ਚੱਲਦੇ ਆ ਫੇਰ ਤਾਂ ਕੋਈ ਨੁਕਸਾਨ ਨਹੀਂ, ਜੇ ਨਾਲ ਦੇ ਕੇ ਫੂ ਦੇ ਜਾਂ ਲੱਦ ਲਾ ਕੋਈ ਚੱਕਰ ਹੀ ਨਹੀਂ, ਮੁੜ ਕੇ ਕੋਈ ਪੁੱਛਦਾ ਨਹੀਂ, ਫੇਰ ਨੁਕਸਾਨ ਹੈ ਪਿੱਛੇ ਪਿੱਛੇ ਪਿੱਛੇ। ਹਾਂ ਠੀਕ ਆ, ਕਿਉਂਕਿ ਹੁਣ ਜਦੋਂ ਇਹਦਾ ਟਾਇਰ ਪਾਟੇ ਸੀਗੇ ਹਾਂਜੀ ਤੇ ਉਹ ਦੇਖ ਲਓ ਟਾਇਰ ਨਵੇਂ ਆ ਹਜੇ ਵੀ ਮਗਰੇ ਤੁਹਾਨੂੰ ਦਿਸਦੇ ਆ, ਤੇ ਮਗਰ ਰਾਤ ਨੂੰ 11 ਵਜੇ ਸੀ 11 ਕੁ 12 ਵਜੇ। ਅੱਛਾ ਤੇ 2 ਵਜੇ ਤੱਕ ਅਸੀਂ ਟਰਾਲੀ ਤੋਰ ਦਿੱਤੀ ਦੁਬਾਰਾ ਟਾਇਰ ਪਾ ਕੇ। ਅੱਛਾ ਹਾਂ, ਜੇ ਹੁਣ ਮੇਰੇ ਮਗਰ ਨਾ ਹੋਣ ਮੈਂ ਇਕੱਲਾ ਕੀ ਕਰ ਲੂੰ, ਕੁਛ ਵੀ ਨੀਗਾ। ਮਤਲਬ ਯਾਰ ਮਿੱਤਰ ਵੀ ਯਾਰ ਸਭ ਤੋਂ ਵੱਡੀ ਚੀਜ਼ ਆ, ਕਿ ਖੇਤੀ ਜਿਹੜੀ ਆ ਜਿਗਰੇ ਨਾਲ ਤੇ ਯਾਰਾਂ ਸਿਰ ਤੇ ਆ ਹਨਾ। ਅੱਛਾ ਤੇ ਹੋਰ ਕਿਹੜੇ ਨੁਕਸਾਨ ਹੁੰਦੇ ਜਿਵੇਂ ਆਪਾਂ ਹੋਰ ਯਾਰ ਰਿਮ ਦਾ ਕੀ ਚੱਕਰ ਪਿਆ ਸੀਗਾ, ਮੈਂ ਵੀਡੀਓ ਦੇਖੀ ਉਹ ਵੀ ਉਹੀ ਗੰਨੇ ਦੇ ਯਾਦੇ ਦੇ ਪਿਆ ਸੀਗਾ। ਅੱਛਾ ਉਹ ਜਦੋਂ ਮਰੋੜਾ ਚੜਦਾ ਜਾਨੀ ਕਿ ਡਬਲ ਹਿੱਸੇ ਦਾ ਫੇ ਉਹ ਰਿਮ ਪਾੜ ਗਿਆ। ਅੱਛਾ ਰਿਮ ਪਾੜ ਗਿਆ ਨਾ, ਫੇ ਉਹ ਚੱਕ ਕੇ ਟੂਲ ਬਾਕਸ ਚ ਰੱਖ ਲਿਆ, ਉਹ ਫੇ ਨਾਲ ਰੱਖਣਾ ਹੀ ਪੈਣਾ ਸੀਗਾ ਯਾਦਗਾਰ ਦੇ ਤੌਰ ਤੇ। ਨਹੀਂ ਉਹ ਫੇ ਇਦਾਂ ਮਿਲ ਜੇ ਸਪੈਸ਼ਲ ਲੱਗ ਜਾਂਦੀ ਆ ਵੀ ਆ ਸਾਡਾ ਨੁਕਸਾਨ ਹੋਇਆ ਜੀ। ਅੱਛਾ ਹਾਂ ਹੋਰ ਠੀਕ ਆ। ਅੱਛਾ ਹੋਰ ਜਿੱਦਾਂ ਆਪਣਾ ਇੰਨਾ ਲੋਡ ਟਰੈਕਟਰ ਦੀ ਹੁੱਕ ਤੇ ਪਾਤਾ, ਹਾਂਜੀ ਤੇ ਹੁੱਕ ਚੱਲ ਲੈਂਦੀ ਆ, ਇਹ ਵੀ ਕੋਈ ਹਿਸਾਬ ਕਿਤਾਬ ਹੋਊਗਾ? ਕੀਤਾ ਹੀ ਇਹ ਹੋਇਆ ਹੀ ਆ, ਇਹ ਆਪਣੀ ਟਰਾਲੀ ਉਹਦਾ ਪਲਾਹੇ ਦੀ ਬਣੀ ਆ। ਅੱਛਾ ਹਰਦੀਪ ਭਾਜੀ ਕਹਿੰਦਾ ਸੀਗਾ ਵੀ ਆ ਗਾਟਾ ਨਹੀਂ ਕਦੀ ਤੜ ਸਕਦਾ। ਅੱਛਾ ਇਹ ਕਹਿ ਕੇ ਗਰੰਟੀ ਦੇ ਗਰੰਟੀ ਦਿੱਤੀ ਸੀ, ਕਹਿੰਦਾ ਵੀ ਨਵੀਂ ਟਰਾਲੀ ਤੁਹਾਨੂੰ ਬਣਾ ਕੇ ਦੇਵਾਂਗੇ ਜੇ ਗਾਟਾ ਤੇੜਦਾ। ਅੱਛਾ ਮਤਲਬ ਇੰਨਾ ਅਗਲੇ ਆਪਣੇ ਉਹਨੂੰ ਆਪਣੇ ਕੰਮ ਦੇ ਬੰਦੇ ਨੂੰ ਭਰੋਸਾ ਹੈਗਾ ਆ ਹਨਾ, ਪਰ ਉਹਦਾ ਭਰੋਸਾ ਤੋੜਤਾ, ਗਾਟਾ ਵਾੜਤਾ, ਗਾਟਾ ਵਾੜ ਗਿਆ ਜੀ। ਪਰ ਉਸ ਬੰਦੇ ਦੀ ਪਿੱਠ ਸੌਣ ਦੀ 1 ਰੁਪਿਆ ਨਹੀਂ ਲਿਆ। ਅੱਛਾ ਗਾਟਾ ਕੀਤਾ, ਚਲੋ ਹੁਣ ਓਵਰਲੋਡ ਤੇ ਆਪ ਨੂੰ ਵੀ ਪਤਾ ਹੁੰਦਾ ਵੀ ਚੀਜ਼ ਟੁੱਟਦੀ ਆ। ਵੈਸੇ ਇਹ ਤਾਂ ਚਲੋ ਆਪਾਂ ਕਹਿ ਸਕਦੇ, ਪਰ ਇਹਨਾਂ ਜਾਨ ਦਾ ਜੋਖਮ ਤਾਂ ਬਾਹਲਾ ਬਾਬੀ ਇਹਨਾਂ ਕੰਮ ਆਪਾਂ ਨੂੰ ਨਹੀਂ ਬਈ ਲੱਗਦਾ। ਜਿਹਨੂੰ ਹੁਣ ਜਿੱਦਾਂ ਲਾ ਲਓ ਵੀ ਕੰਮ ਰੋਜ਼ ਦਾ ਬੰਦੇ ਤਜਰਬਾ ਹੋ ਜਾਂਦਾ ਲਾ ਲਓ ਇੱਕ ਕਿਸਮ ਦਾ, ਉਹ ਵਾਲਾ ਹਿਸਾਬ ਆ। ਅੱਛਾ ਹਾਂਜੀ ਬਾਈ, ਕਿੰਨੀ ਸਾਲ ਦੀ ਉਮਰ ਤੋਂ ਲੱਗੀ ਹੋਵਾਂ ਦਾ?
ਮੇਰਾ ਨਾ 14 ਸਾਲਾਂ ਦੇ ਸੀਗੇ, 13-14 ਸਾਲਾਂ ਦੇ ਜਦੋਂ ਤੇ ਸੀਟ ਤੇ ਬਿਠਾਲਤੇ ਆ ਘਰ ਨਹੀਂ, ਸੀਟ ਤੇ ਨਹੀਂ ਜਦੋਂ ਮਿਲੇ ਜਾਣ ਲੱਗੇ ਆ ਚਲਾ ਕੇ। ਹਾਂਜੀ ਆਪ 14 ਸਾਲਾਂ ਦੇ? ਅੱਛਾ 12 ਕਦੇ ਸੀਗੇ ਜਦੋਂ ਜਾਣੀ ਕਿ 1 ਸਾਲ ਦਾ ਬਾਪੂ ਇੱਦਾਂ ਇੱਥੇ ਆਪਣੀ ਭੂਪਰ ਮਿਲ ਜਾ ਕੇ ਉਹਨੇ ਛੱਡਿਆ ਕਹਿੰਦਾ ਖਾਲੀ ਲਿਆ ਜੀ। ਅੱਛਾ ਫੇਰ ਉਹਨੇ ਕਹਿਣਾ ਗਾਂ ਜਿੱਦਾਂ ਇੱਕ ਵਾਰੀ ਇੱਥੋਂ ਕਹਿੰਦਾ ਤੂੰ ਲੈ ਕੇ ਚੱਲ ਫਾਟਕਾਂ ਤੱਕ। ਸਾਡੇ ਫਾਟਕ ਬਹੁਤ ਮਸ਼ਹੂਰ ਆ ਲਾਰਪੁਰ ਦੇ, ਬਹੁਤ ਟਰਾਲੀਆਂ ਫਸਦੀਆਂ, ਟਰਾਲੀਆਂ ਬਹੁਤ ਫਸਦੀਆਂ। ਹਾਂ ਤੇ ਉਹ ਟਪਾ ਲਿਆ, ਮੁੜ ਕੇ ਬਾਪੂ ਨੀ ਮਗਰ ਗਿਆ। ਉਹ ਜਿਹੜੀ ਵੀਡੀਓ ਵੀ ਪਾਈ ਸੀ ਇੱਕ ਵਾਰੀ ਹੈਂਡਰੇ, ਹਾਂ ਟ੍ਰੈਕਟਰ ਮਗਰਲੇ ਟਾਇਰ ਵੀ ਚੱਕ ਹੁੰਦੇ ਆ ਬਸ ਉਹੀ ਵਾਲਾ ਹੈ ਨਾ। ਹਾਂ ਉਹ ਜਦੋਂ ਫਿਰ ਮਿਲੇ ਚਲ ਗਿਆ ਮੁੜ ਕੇ, ਉਸ ਤੋਂ ਬਾਅਦ ਸਾਡਾ ਬਾਪੂ ਨੀ ਕਦੀ ਮਿਲੇ ਗਿਆ। ਅੱਛਾ ਉਹ ਕਹਿੰਦਾ ਲੈ ਵੀ ਪ੍ਰੋਗਰਾਮ ਸਾਡੇ ਜਾਣ ਦੀ ਲੋੜ ਨੀ ਹੈਗੀ। ਉਹੀ ਇੱਕ ਤਾਂ ਦੱਸਣਾ ਜਿੱਦਣ ਹਜ਼ੂਰ ਸਾਹਿਬ ਗਏ ਆ, ਕਈਆਂ ਨੇ ਨਾ ਸਾਨੂੰ ਫੋਨ ਕਰਕੇ ਵੀ ਗਿਆ ਅਖੇ 1.5 ਲੱਖ ਦਾ ਤੇਲ ਲੱਗ ਜਾਂਦਾ ਉੱਥੇ, ਇੰਨਾ 60,000 ਦਾ ਤੇਲ ਲੱਗਾ, 60,000 ਦਾ ਤੇਲ ਹਜ਼ੂਰ ਸਾਹਿਬ ਆਉਣ ਜਾਣ ਦਾ ਲੱਗਿਆ, ਆਉਣ ਜਾਣ ਦਾ, ਤੇ 72 ਘੰਟੇ 'ਚ ਅਸੀਂ ਪਹੁੰਚੇ ਸੀ। ਅੱਛਾ ਹਾਂਜੀ ਠੀਕ ਆ, ਤੇ ਮਤਲਬ ਇਹ ਹੈ ਕਿ ਇਹ ਵੀ ਹੁੰਦਾ ਨਾ ਕਈਆਂ ਨੂੰ ਵਹਿਮ ਕਿ ਬਾਈ ਇੰਨੇ ਦਾ ਤੇਲ, ਅਬੇ ਜਿੱਦਾਂ ਹੁਣ ਆਪਾਂ ਕਹਿੰਦੇ ਕਿ ਉੱਥੇ ਲੈ ਕੇ ਜਾਣੀ ਆ ਅਮਲੋ, ਹਾਂਜੀ ਕਿੰਨੇ ਦਾ ਖਾਜੂ ਇਹ ਉੱਥੇ ਨੂੰ? 2 ਟੈਂਕੀ ਖਾਂਦਾ ਜੀ। 2 ਟੈਂਕੀ ਖਾਂਦਾ ਜਾਣੀ ਕਿ ਲਾ ਲਓ 6,000 ਦਾ। ਹਾਂਜੀ ਤੇ ਵੈਸੇ ਟਰੈਕਟਰ ਜਿੱਦਾਂ ਮੈਂ ਗੱਲ ਕਰੂੰਗਾ ਕਿ ਬਾਈ ਹੁਣ ਫਾਰਮ ਟਰੈਕ ਵੀ ਚਲਾ ਲਿਆ, ਤੇ ਬਾਈ ਹੋਰ ਟਰੈਕਟਰ ਵੀ ਚਲਾਏ ਹੋਣੇ ਆ? ਨਹੀਂ ਬਾਈ ਉਹ ਨਹੀਂ, ਇੱਕ ਮੈਸੀ ਰੱਖਿਆ ਸੀ ਥੋੜ੍ਹਾ ਚਿਰ, ਮੁੜ ਕੇ ਉਹ ਵੀ ਦੇ ਦਿੱਤਾ। ਤੇ ਜਦੋਂ ਆਹ ਚਲਾਉਂਦੇ ਆ ਮੈਸੀ ਚਲਾਉਂਦੇ ਆ ਹਨਾ, ਤੇ ਫਰਕ ਕੀ ਮਹਿਸੂਸ ਹੁੰਦਾ ਦੋਨਾਂ ਟਰੈਕਟਰਾਂ 'ਚ? ਫਰਕ ਇਹ ਸਾਨੂੰ ਚਲਾਉਣ ਜਾਣੀ ਵਧੀਆ ਲੱਗਦਾ, ਦੂਜਾ ਕੋਈ ਚਲਾਉਣ ਨਹੀਂ ਦਿੰਦਾ ਵੀ ਝੂਠ ਬੋਲੀਏ। ਇੱਥੇ ਨੇੜੇ ਨੇੜੇ ਉੱਦਾਂ ਵੀ ਮਸ਼ਹੂਰ ਆ ਕਹਿੰਦੇ ਚੀਜ਼ ਤੋੜਾਉਣੀ ਇਹਨਾਂ ਤੋਂ, ਤੋੜ ਦਿੰਦੇ ਨੇ ਫੜ ਕੇ, ਕੀਤਾ ਕੁੱਤਾ ਤਾਂ ਕਿਸੇ ਦਾ ਕੁਛ ਨਹੀਂ ਹੈ, ਵੀ ਰੌਲਾ ਹੀ ਹੁੰਦਾ ਤੁਹਾਨੂੰ ਪਤਾ ਹੀ ਆ। ਤੇ ਜਦੋਂ ਆਪਾਂ ਟਾਇਰ ਵੀ ਦਿਖਾ ਦਿੰਦੇ ਬਾਈ, ਹੁਣ ਇੱਕ ਟਾਇਰ ਪਾੜਨ ਕਰਕੇ ਬੜੇ ਮਸ਼ਹੂਰ ਆ ਭਰਾਵਾ। ਅੱਛਾ ਐਤਕੀ ਕਿਹੜੇ ਟਾਇਰ ਪਾਏ ਹੋਏ? ਐਤਕੀ ਗੁੜੀਅਰ ਦੇ ਪਾਏ ਆ। ਅੱਛਾ ਉਹ ਜਿਹੜਾ 16-9-30 ਵਾਲੇ ਉਹ ਦੂਜੇ ਟਰੈਕਟਰ ਨੂੰ ਪਾਏ ਆ ਜਿਹਦਾ ਐਕਸੀਡੈਂਟ ਹੋਇਆ, ਉਹਦਾ ਰਿਮ ਪੰਗਾ ਹੋ ਗਿਆ ਸੀਗਾ। ਅੱਛਾ ਹੁਣ ਫਿਰ ਇਹਨੂੰ ਤਾਂ ਇਹ ਪਾਏ ਆ। ਠੀਕ ਆ, ਇੱਕ ਦੂਜੇ ਨਾਲ ਫਿਰ ਤੁਹਾਨੂੰ ਪਤਾ ਕਰ ਲਈਦਾ ਨਾ, ਜੇ ਕਰ ਦਿੰਦੇ ਹੋ ਐਕਸਚੇਂਜ ਕਰ ਲੈਂਦੇ ਹੋ ਹਨਾ, ਇੱਕ ਜੋੜੀ ਇਹਦੇ ਵਾਧੂ ਰੱਖੀ ਹੁੰਦੀ ਹੈ ਤਕਰੀਬਨ। ਜਿਹੜਾ ਆਹ ਕਿੰਨਾ ਸੀ ਨੰਬਰ ਪਾਇਆ? 16 ਨਹੀਂ 11, ਇਹ 11। ਹਾਂਜੀ ਤੇ ਜਦੋਂ ਇਹ ਵਾਲਾ ਟਾਇਰ ਲੈਂਦੇ ਹੋ ਇਹ ਤੁਹਾਨੂੰ ਕਿੰਨੇ ਦਾ ਪੈਂਦਾ ਆ? ਇਹ ਸਾਨੂੰ 34,000 ਚ ਪੈ ਜਾਂਦਾ ਸਣੇ ਰਿਮ। ਸਣੇ ਰਿਮ 34,000 ਦਾ ਪੈਂਦਾ ਆ? ਹਾਂਜੀ ਹਾਂਜੀ। ਇਹ ਕਿੰਨੀਵੀਂ ਜੋੜੀ ਆ? ਇਹ ਮੂਲੀ ਦਾ ਲਾ ਲਓ ਹਿਸਾਬ 3ਜੀ ਹੋਣੀ ਆ ਜੀ, ਪੱਲੋਂ ਇੱਥੋਂ ਪੱਲੋਂ ਪਾਇਆ ਸੀ 14 ਨੰਬਰ। ਅੱਛਾ ਉੱਤੋਂ ਪੱਲੋਂ ਪਾਏ ਸੀ 8-3-20 ਨੰਬਰ। ਠੀਕ ਆ, ਤੇ ਜਿਵੇਂ ਹੁਣ ਆਪਣੇ ਕੋਲ ਤਾਂ ਫਾਰਮ ਟਰੈਕ 60 ਹੈਗਾ ਨਾ ਇਹ, ਹਾਂਜੀ, ਤੇ ਜਦੋਂ ਆਪਾਂ ਮਿਲ ਲੈ ਕੇ ਜਾਂਦੇ ਨੇ ਰੋਡ ਪੈ ਕੇ ਟਰਾਲੀ ਤੋਂ ਇਲਾਵਾ, ਹਾਂਜੀ, ਇੰਜਣ ਪੱਖੋਂ ਕਿਹੜਾ ਨੁਕਸਾਨ ਕਰਦੇ ਨੇ ਟਰੈਕਟਰ? ਉਦਾਂ ਆਪਣਾ ਜਨਾਬ ਹੀ ਹੁੰਦਾ, ਲੋਕਾਂ ਦਾ ਕਿਹੜਾ ਹੁੰਦਾ ਹੋਊਗਾ? ਹੋਰ ਤਾਂ ਹੀ ਆਪਣੇ ਮਗਲੇ ਹਿੱਸੇ ਦਾ ਹੀ ਆ ਨੁਕਸਾਨ, ਜਿੱਦਾਂ ਹੁਣ 60 EPI ਆ, ਸੈਂਪਲ 60 ਦਾ ਆ, ਉਹ ਐਕਸਲ ਤੋੜ ਦਿੰਦਾ ਜਾਂ ਟੂਬ ਤੋੜ ਦਿੰਦਾ। ਅੱਛਾ ਮਗਲੀ ਜਿਹੜੀ ਆ ਇਹਦੇ ਟੂਬਾਂ ਬਹੁਤ ਤਕੜੀਆਂ ਆ। ਅੱਛਾ ਇਹ ਨਹੀਂ ਟੁੱਟਦੀਆਂ। ਜਿੱਦਾਂ ਹੁਣ ਕਿਸੇ ਬਾਈ ਨੇ ਨਵਾਂ ਟਰੈਕਟਰ ਲੈਣਾ, ਮੰਨ ਲਓ ਬਾਈ ਮਿਲ ਜਾ, ਮੈਂ ਕਿਹਾ ਜਿਹੜਾ ਗੰਨਾ ਦੀ ਖੇਤੀ ਕਰਦਾ ਆ, ਜਿਹੜਾ ਵੀ ਲੈਣਾ EPI ਹਿੱਸਾ ਲਓ ਜਾਂ ਪਲਾਂਟਰੀ ਗੇਅਰ। ਅੱਛਾ ਹੋਰ ਕੋਈ ਨਾ ਲਓ, ਸਿੱਧੇ ਐਕਸਲ ਦਾ ਜ਼ਿੰਦਗੀ ਜਿਵੇਂ ਨਾ ਲਓ। ਹਾਂ ਤੋੜ ਦਿੰਦਾ? ਤੋੜ ਦਿੰਦਾ ਬੜੇ ਆਰਾਮ ਨਾਲ। ਠੀਕ ਆ, ਐਵੇਂ ਥੋੜੇ ਥੋੜੇ ਗੰਨੇ ਦੇ ਵੀ। ਹੁਣ ਇਹ ਅਸੀਂ ਹਿਸਾਬ ਲਾ ਲਓ ਵੀ ਨੁਕਸਾਨ ਦੀ ਅੱਗੇ ਹੁੰਦੀ ਸੀ 7-19 ਫੁੱਟੀ ਟਰਾਲੀ। ਅੱਛਾ ਉਹਦਾ ਉਹਤੇ ਵੀ ਲੋਡ ਜ਼ਿਆਦਾ ਪਾਇਆ ਸੀ 350 ਜਦੋਂ ਦੱਸਿਆ ਸੀ, ਉੱਤੋਂ ਅਗਲੇ ਗੇੜੇ ਗਏ ਉਹਦਾ ਧੁਰਾ ਪੱਟ ਹੋ ਗਿਆ ਸੀ। ਅੱਛਾ ਉਹ ਸਾਡਾ ਬੰਦਾ ਉੱਧਰ ਤੁਰਿਆ ਫਿਰਦਾ ਆ, ਇਹ ਮੇਰੇ ਨਾਲ ਮਰਗਾੜ ਤੇ ਬੈਠਾ ਸੀਗਾ। ਅੱਛਾ ਮੈਂ ਕਿਹਾ ਲੱਗਦਾ ਧੁਰਾ ਪੱਟਿਆ ਗਿਆ ਜਿਹੜਾ ਟਰੈਕਟਰ ਰੁਕ ਗਿਆ, ਕਹਿੰਦਾ ਨਹੀਂ ਨਹੀਂ ਨਾਲ ਹੀ ਆ, ਜੇ ਤੁਰਿਆ ਉਹ ਰਹਿੰਦਾ ਹੁੰਦਾ ਵੀ ਬਾਹਰ ਨਿਕਲ ਗਿਆ। ਮੁੜ ਕੇ ਟਰਾਲੀ ਉੱਥੇ ਪਲਟ ਗਈ ਸੀਗੀ। ਅੱਛਾ ਇਹ ਨੁਕਸਾਨ ਐਕਸੀਡੈਂਟ ਹੋਏ ਇੱਦਾਂ ਕਦੀ ਰੋਡ ਦੇ ਉੱਪਰ ਜ਼ਿਆਦਾ? ਇੱਦਾਂ ਦੇ ਹੀ ਹੁੰਦੇ ਆ, ਭੰਨ ਤੋੜ ਜੀ ਹੁੰਦੀ ਆ, ਤਾਂ ਅਜੇ ਬਚਾ ਰਿਹਾ ਆ। ਖੇਤੀ ਜਿਹੜੀ ਆ ਸ਼ੌਂਕ ਦੀ ਵੀ ਆ ਤੇ ਜਿਗਰੇ ਦੀ ਵੀ, ਜਿਗਰੇ ਦੀ ਆ। ਮੈਂ ਮੁੱਕ ਦੀ ਗੱਲ ਨਾਲ ਦੇ ਸਿਰ ਤੇ ਆ, ਜੇ ਤੁਹਾਡੇ ਨਾਲ ਚਾਰ ਖੜਦੇ ਆ ਉਹ ਤੋਂ ਬਗੈਰ ਕੁਛ ਨੀਗਾ। ਜੇ ਹੁਣ ਤੁਸੀਂ ਇਕੱਲੇ ਜਾ ਕੇ ਘਰਦੇ ਨੂੰ ਹੱਥ ਫੋਨ ਕਰ ਲਉਂਗੇ, 2 ਜਣੇ ਜਾਣਾ, ਉਹਨਾਂ ਨੇ ਕਹਿਣਾ ਜਾ ਸਾਲਿਆ ਆ ਕੀ ਕੀਤਾ। ਜਿਹਦਾ ਨਾਲ ਦੇ ਕੋਈ ਚੱਕ ਨਹੀਂ ਹੈਗੇ ਆ ਨਾ, ਮਗਰ ਖੜਨ ਵਾਲੇ ਚਾਹੀਦੇ ਨਾ, ਖੇਤੀ ਕਰਨੀ ਤਾਂ ਯਾਰ ਵੀ ਨਾਲ ਖੜਦੇ ਚਾਹੀਦੇ ਆ। ਅੱਛਾ ਇੱਕ 60-55 ਮਗਰ ਖੜਾ ਬਾਈ? ਹਾਂਜੀ। ਅੱਛਾ ਇਹ ਵੀ ਹੁਣੇ ਆਇਆ, ਇਹ 'ਤੇ ਵੀ ਲੈ ਜਾਂਦੇ ਆ? ਇਹ 'ਤੇ ਵੀ ਲੈ ਕੇ ਜਾਂਦੇ ਆ ਜੀ। ਅੱਛਾ ਇਹ ਜ਼ਿਆਦਾ ਮਗਰ ਇਹਦਾ ਖੇਤਾਂ 'ਚੋਂ ਕੱਢਣ ਨੂੰ ਜ਼ਿਆਦਾ ਰੱਖਿਆ। ਮੈਸੇਜ ਵਾਧੂ, ਮੈਂ ਤੁਹਾਨੂੰ ਦੱਸਦਾ ਯੂਟਿਊਬ ਦਾ ਚੈਨਲ ਸੀ, ਕਦੀ ਵੀਡੀਓ ਨੀ ਉੱਤੇ ਪਾਈ। ਅੱਛਾ ਜਨਤਾ ਨੇ ਮੈਸੇਜ ਕਰਕੇ ਭਾਜੀ ਵੀਡੀਓ ਪਾਇਆ ਕਰੋ, ਵਲੌਗ ਬਣਾਇਆ ਕਰੋ। ਵਲੌਗਰ ਬਣਾਤਾ ਤੁਹਾਨੂੰ? ਆਹੋ ਬਣਾਈ ਦੇ, ਸਾਨੂੰ ਬਣਾਉਣੇ ਨਹੀਂ ਆਉਂਦੇ। ਤੇ ਉਹ ਤੁਹਾਡੇ ਕਰਕੇ ਮੈਂ ਕਹਿੰਦਾ ਚੈਨਲ ਦਾ ਮੇਰੇ ਸਾਹ 400 ਸੀਗਾ ਫੋਲੋਅਰ ਮਸੀ, ਉਹ ਤੋਂ ਵੀ ਘਟਣਾ ਹੁਣ ਮੇਰੇ ਸਾਹ 3500 ਹੋ ਗਿਆ, ਆਹ 2 ਕੁ ਮਹੀਨੇ ਦੀ ਗੱਲ ਆ। ਅੱਛਾ ਵੀਡੀਓ ਵੀ ਤੁਹਾਨੂੰ ਪਤਾ ਕਿੱਦਾਂ ਦੀ ਪਾਈ ਦੀਆਂ, ਜੋ ਆ ਗਿਆ ਮੂੰਹ 'ਚ ਬੋਲ ਦੀ ਵਾਲਾ ਕੰਮ ਆ ਨਾ। ਹਾਂ ਹੁਣ ਕਈ ਕਹਿੰਦੇ ਗਾਲ ਕੱਢ ਕੇ ਪਾ ਦਿੰਦੇ ਆ, ਹੁਣ ਨਿਕਲ ਜਾਂਦੀ ਹੁਣ ਆਪਣਾ ਹੜਵਾਈ ਕੋਈ ਕਸੂਰ ਆ।
24 ਫੁੱਟੀ ਜਾਂ ਫਿਰ ਇਕੱਠੀ 32 ਬਣਾਓ। 24 ਹਰੇਕ ਕੰਡੇ ਤੇ ਚੜ ਜਾਂਦੀ ਹੈ ਟ੍ਰੈਕਟਰ ਸਮੇਤ। 32 ਫੇਜ ਬਣਾਉਣੀ ਹੈ ਫਿਰ 26-28 ਕੀ ਬਣਾਉਣੀ ਫਿਰ ਵੱਡੀ ਬਣਾਓ। ਤੇ ਜੇ ਟਰਾਲੀ ਐਡੀ ਬਣਾਉਣੀ ਹੈ ਤੇ ਬਾਈ ਫਿਰ ਕੰਡੇ ਵਾਲਿਆਂ ਨੂੰ ਵੀ ਸਲਾਹ ਦੇ ਦੋ ਕੰਡਾ ਵੱਡਾ ਬਣਾਓ। ਹੁਣ ਕਾਫੀ ਮਿੱਲਾਂ 'ਚ ਬਣਿਆ ਇਸੇ ਕਰਕੇ ਆਪਣੇ ਤੁਹਾਨੂੰ ਦੱਸਦੇ ਹਾਂ ਫਾਜ਼ਿਲਕਾ ਜਾਂਦੇ ਹੁੰਦੇ ਸੀ, ਇੱਥੋਂ ਉਹ ਮਿੱਲ ਪੈਂਦੀ ਸੀ ਆਪਾਂ ਨੂੰ 350-400 ਕਿਲੋਮੀਟਰ। ਅੱਛਾ, ਉੱਥੇ ਬਰਾੜ ਨਾਂ ਦਾ ਆਪਣਾ CCDO ਸੀ। ਅੱਛਾ, ਮੈਨੂੰ ਪੂਰਾ ਨਾਂ ਚੇਤਾ ਭੁੱਲ ਗਿਆ। ਤੇ ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਆਹ ਕੰਡਾ ਤੋੜ ਕੇ ਦਿਖਾ ਦਿਓ। ਤੋੜਤਾ ਮੈਂ ਕਿਹਾ ਇੰਨਾ ਥੱਲੇ ਬਿਠਾ ਗਏ ਆਏ ਸੀ। ਅੱਛਾ, ਆਹੋ ਉੱਥੇ ਗੰਨਾ ਲਾਇਆ ਸੀਗਾ ਆਪਣਾ ਇਹ 550 ਕੁਇੰਟਲ। 550 ਕੁਇੰਟਲ ਉੱਥੇ ਲੈ ਗਏ। ਹੁਣ ਕਈ ਕਹਿੰਦੇ ਜੀ ਰਾਹ 'ਚ ਇੰਨੇ ਟਾਈਮ ਲੱਗ ਗਿਆ, ਉੱਥੇ ਅਸੀਂ ਪਹੁੰਚੇ 16 ਘੰਟਿਆਂ 'ਚ। ਨੋਰਮਲ ਆ ਜਿਹੜਾ ਇੰਨਾ ਪੌਣੇ 300 ਕਿਲੋਮੀਟਰ ਲਾ ਲਓ। ਅੱਛਾ, ਹਾਂ ਇੰਨਾ ਲੋਡ ਲੈ ਕੇ। ਹਾਂ ਇਹ ਨਹੀਂ ਵੀ ਮਗਰ ਗੱਡੀ ਲੈ ਕੇ ਚੱਲ ਕੇ ਫਲਾਨੇ ਐਂ ਹੋ ਗਈ ਆਉਗੀ, ਦੋ ਜਾਣੇ ਹੁੰਦੇ, ਮੈਂ ਤਾਂ ਇੱਕ ਆਪਣਾ 800। ਅੱਛਾ, ਇਹੀ ਦੂਰ ਜਾਈਦਾ ਇਕੱਠਿਆਂ ਨੇ। ਤੇ ਜੇ ਕੁਛ ਹੋ ਗਏ ਫਿਰ ਮਗਰ ਸਾਰੇ ਹੈਗੇ ਆਪਣੇ। ਤਾਂ ਜਦੋਂ ਦੁਆਬੇ 'ਚੋਂ ਬਾਹਰ ਨਿਕਲਦੇ ਆ ਲੋਕ ਇੰਨਾ ਲੋਡ ਲੱਦਿਆ ਦੇਖਦੇ ਡਬਲ ਧੁਰੇ ਟਰਾਲੀ 'ਤੇ, ਹਾਂ ਕੀ ਕਹਿੰਦੇ ਹੁੰਦੇ ਆ? ਨਹੀਂ ਉਹ ਬਾਹਰਲੇ ਬਹੁਤ ਵਧੀਆ ਕਹਿੰਦੇ ਆ, ਹੋਰ ਜਿਹੜੇ ਮਰਜ਼ੀ ਲੈ ਬਾਈ ਵੀ ਵਧੀਆ ਕੀਤਾ, ਤੇਰਾ ਤੇਲ ਬਚ ਗਿਆ ਹੈ। ਆਪਣੇ ਵਾਲਿਆਂ ਨੂੰ ਭੈੜ ਆ ਜਿਹੜਾ ਕਰੀ ਟਰੈਕਟਰ ਨਹੀਂ ਬੈਠਾ, ਕਹਿਣਾ ਕੀ ਆ ਫੁਕਰਿਆਂ ਨੂੰ ਇੰਨਾ ਲੱਦ ਲਿਆ ਫਲਾਨਾ ਵੀ ਤੁਸੀਂ ਸਾਰਾ ਤੇਲ ਪੱਲਿਓਂ ਪਾਉਣਾ। ਗੱਲ ਆ ਇੱਕ ਵੀ ਹੁਣ ਤੇਲ ਸਾਡਾ ਵੱਜਦਾ, ਹੁਣ ਇੱਕ ਗੇੜੇ ਮਗਰ 5000 ਵੱਜ ਗਿਆ, ਮੇਰਾ ਵਜਿਆ ਇਹ 'ਚ ਫੁਕਰਪਨ ਨਾਲ ਕੀ ਹੋਇਆ ਦੇਖ ਲਿਓ। ਕਿਸੇ ਨੇ ਵੀ ਆਹ ਇੰਸਟਾ 'ਤੇ ਤਾਂ ਨਹੀਂ ਕਰਦੇ ਕਿਉਂ ਪਤਾ ਲੱਗ ਜਾਂਦਾ ਆਈਡੀ ਕਿਸੇ ਨੇ ਮੈਸੇਜ ਕੀਤਾ, ਇੱਕ ਦੋਵਾਂ ਨੇ ਕੀਤਾ ਵੀ ਉਹ ਬੰਦਾ ਆਪਣੇ ਹਿਸਾਬ ਨਾਲ ਕਰ ਲੈਂਦਾ। ਯੂਟਿਊਬ 'ਤੇ ਐਵੇਂ ਆਖੇ ਜੀ ਆਹ ਕੀ ਆ ਫੁਕਰਪੁਣੇ 'ਚ ਆਏ ਆ, ਜੇ ਕੋਈ ਨਾ ਗੁਰਦੁਆਰੇ ਜਾਂਦੇ ਆਹ ਵੀਡੀਓ ਹੋਵੇ ਇਹ ਕੀ ਗਾਉਂਦੇ ਨੇ, ਮੱਥਾ ਟੇਕਣ ਜਾਂਦੇ, ਫੁਕਰੀਆਂ ਮਾਰਨ ਜਾਂਦੇ, ਤੁਸੀਂ ਸਾਲਿਓ ਗੱਡੀ 'ਚ ਕੀ ਗਾ ਜਾਂਦੇ ਆ? ਤੁਹਾਡੋ ਵੀ ਫੁਕਰੀ ਹੁੰਦੀ ਆ, ਕਦੀ ਗਾਣੇ ਦੂਏ ਲਾਏ ਹੁੰਦੇ ਆ, ਸ਼ਬਦ ਚੱਲਦਿਆਂ 'ਚ ਵੀ ਕਈਆਂ ਨੇ ਲਿਖਿਆ ਆਹ ਕਿਹੜੀ ਗੱਲ ਆ। ਇੱਕ ਆਪਣੇ ਦੂਏ ਟ੍ਰੈਕਟਰ ਦੇ ਆ ਮੰਗੀ ਵਾਲੇ ਟ੍ਰੈਕਟਰ ਦੇ ਫੋਟੋ ਸੰਤਾਂ ਦੀ ਆ। ਅੱਛਾ, ਉੱਤੇ ਵੀ ਕਈਆਂ ਦੇ ਕਮੈਂਟ ਆਏ ਆ ਕਿ ਜੀ ਸੰਤਾਂ ਦੀ ਫੋਟੋ ਕਿਉਂ ਲਾਈ ਆ, ਵੀ ਅਸੀਂ ਫੈਨ ਆ ਤਾਂ ਲਾਈ ਆ। ਕਿਉਂ ਜੀ? ਇਹ ਤਾਂ ਲੱਗੂਗੀ, ਇਹ ਲੱਗੂਗੀ ਆਪਣੇ ਸਾਰੇ ਟ੍ਰੈਕਟਰਾਂ ਦੇ, ਉਹ ਦੇਖ ਲਓ ਸਾਈਡ 'ਤੇ ਸਾਰਿਆਂ ਦੇ ਆ। ਅੱਛਾ, ਹਾਂ ਇਹ ਤੁਸੀਂ ਹਿਸਾਬ ਲਾ ਲਓ ਵੀ ਆਪਣੇ ਇੱਕ ਰੌਲਾ ਬਹੁਤ ਪੈਂਦਾ ਨਾ ਵੀ ਸੰਤਾਂ ਦੀ ਫੋਟੋ ਨਹੀਂ ਲਾਉਣੀ, ਇੱਦਾਂ ਹੋ ਜਾਂਦੀ ਉੱਦਾਂ। ਮਹਾਰਾਸ਼ਟਰ ਤੱਕ ਲੋਕ ਮੱਥਾ ਟੇਕਦੇ ਸੀ, ਸੱਚੀ ਗੱਲ ਹੈ, ਸਿਰ ਢੱਕ ਗਏ ਨਾ ਬੰਪ ਨੂੰ ਮੱਥਾ ਟੇਕਿਆ ਜੇ ਸੰਤਾਂ। ਅੱਛਾ, ਆ ਜਾ ਵਿੱਕੀ ਪਿੱਛੇ ਪਿੱਛੇ ਆ ਜਾ ਦਿਖਾ ਲਦੇ। ਅੱਛਾ, ਆਹ ਫੋਟੋ ਆ ਨਾ ਜਿਹੜੀ ਇੱਥੇ ਲਾਈ ਹੋਈ ਆ। ਹਾਂਜੀ, ਇੱਥੋਂ ਬਹੁਤ ਚੱਲਦੇ ਆ ਜੀ, ਤੇ ਮਿੱਤਰੋ ਚੱਲਦੇ ਪਰ ਇੱਕ ਹੀ ਆ ਦਬਾਬੇ 'ਚ, ਹੋਰ ਕਿਸੇ ਏਰੀਏ 'ਚ ਨਹੀਂ। ਕਿਸੇ ਸੰਤਾਂ ਦੀ ਫੋਟੋ ਕਾਹਦੋਂ ਲਾਈ ਆ? ਹਾਂ ਉਹ ਜਿਹੜੇ ਨਾ 4 ਅੱਖਰ ਪੜ੍ਹ ਲਾਂਦੇ ਪਤਾ ਕਿਸੇ ਚੀਜ਼ ਦਾ ਹੁੰਦਾ ਨਹੀਂ, ਬਸ ਉਹ ਚੀਜ਼ ਆ। ਉਹਨਾਂ ਨੂੰ ਸੰਤਾਂ ਤੋਂ ਪ੍ਰੋਬਲਮ ਆ ਨਾ ਬਹੁਤ। ਪਰ ਗੱਲ ਇਹ ਆ ਮਿੱਤਰੋ, ਭਾਵੇਂ ਤੁਸੀਂ ਜੋ ਮਰਜ਼ੀ ਕਹਿ ਲਓ, ਜਿਹੜੇ ਅੰਦਰ ਦੀ ਗੱਲ ਪਤਾ ਕੀ ਆ, ਇਹ ਐਂ ਲੱਗੂਗੀ। ਹਾਂ ਐਂ ਲੱਗੂਗੀ, ਐਂ ਲੱਗੂ। ਤੇ ਬਾਕੀ ਆਸ ਕਰਦੇ ਵੀਡੀਓ ਜਿਹੜੇ ਵੀਰ ਖੇਤੀ ਨੂੰ ਪਿਆਰ ਕਰਦੇ ਆ, ਟਰੈਕਟਰਾਂ ਨੂੰ ਪਿਆਰ ਕਰਦੇ ਆ ਭਾਈ, ਹਨਾ, ਤੇ ਜਿਹੜੇ ਬਾਈ ਖਾਸ ਕਰਕੇ ਪੰਜਾਬ ਨੂੰ ਪਿਆਰ ਕਰਦੇ ਆ ਜਾਂ ਸੰਤਾਂ ਨੂੰ ਪਿਆਰ ਕਰਦੇ, ਉਹਨਾਂ ਨੂੰ ਵੀਡੀਓ ਪਸੰਦ ਆਈ ਹੋਊਗੀ। ਬਿਲਕੁਲ, ਤੇ ਬਾਈ ਤੁਹਾਡਾ ਸਮਾਂ ਦੇ ਲਈ ਬਹੁਤ ਬਹੁਤ ਧੰਨਵਾਦ। ਤੁਹਾਡਾ ਭਰਾ ਸਾਡੇ ਘਰ ਕਿੰਨਾ ਚਿਰ ਬੈਠੇ ਨੇ, ਤੇ ਆਸ ਕਰਦੇ ਅਗਲੀ ਵਾਰੀ ਆਪਾਂ ਜਦੋਂ ਮਿਲਾਂਗੇ ਨਾ ਹੋਰ ਵਧੀਆ ਵੀਡੀਓ ਬਣੂਗੀ। ਜ਼ਰੂਰ ਜ਼ਰੂਰ, ਸਮਾਂ ਦੇਣ ਲਈ ਧੰਨਵਾਦ ਜੀ।